जस पंजाबी देखते सारे दर्शकों का प्यार भरा सत श्रीकाल। मैं हाँ आशमिता एंड ये तुहाडा वीकली लीगल बुलेटिन बिल्कुल लाइव जा रहा है जस पंजाबी ते। तुसी कॉल करके अपने सवाल रख सकते हो साढ़े नाल। अज तुहानू सारी लीगल अपडेट्स भावें इमीग्रेशन की होन या किसी होर वक वक लीगल साइड से रिलेटिड अपडेट्स जानकारी खबर होन उन्हां ते गल करन लई सानू जॉइन करे जसप्रीत सिंह अटर्नी एट लॉ कैलिफोर्निया तो। जसप्रीत जी तुहाडा प्रोग्राम विच स्वागत। सत्या जी जसप्रीत जी कि ज़्यादा चीज़ा है जिदे सू कॉमेंट दे सकते हो अज की डेट में लीगल साइड से। जो आप लास्ट वीक गल की सी जो वड्डी खबर सी प्रेजिडेंट ट्रंप की इमीग्रेशन बैन नू लैके सी हूँ वो चीज़ थोड़ी जी मतलब रिजोल्व हो गई है वो बारे तो होर वक् वक् जो करोना वायरस रिलेटिड कोर्ट डेट्स या एक्सटेंशनस रीसेंटली हुई हैं उन्होंने बारे तुम सू की अपडेट दे सकते हो। हाँ जी, एक तो यह आ भी जड़िया इमीग्रेशन कोर्ट्स ने उन्हों दी जड़िया हियरिंग्स ने 29 मे तक सारिया पोस्टपोन हो गई जी। तो 29 मे तो बाद डेटा आने जो नॉन डिटेन्ड केस है जेडे डिटेन्ड है जिमें डिटेंशन च ने जेलों च ने उन्होंने उस तरह ही चलते रहने पर जो नॉन डिटेन्ड केसिज ने 29 तक इस महीने की तो डेटा जीडिया है पोस्टपोन आते अपने आप ही जो नोटिस है उन्होंने वकील साहब ना क्लाइंट्स वो आएगा तो वो बारे ज800 नंबर कोर्ट का होंगे उत्ते भी वो कॉल करके अपनी डेटा बारे पता कर सकते हैं। जी जी जसप्रीत जी जदों अपनी ये इमीग्रेशन एंड जो करोना वायरस लेके वक् वक् शटडाउनस क्वारंटीनस या ट्रैवल रिस्ट्रिक्शन इंपोज हुई हैं उदे विच काफ़ी लोग इस तरह के है जो ग्रीन कार्ड होल्डर्स हैं एंड वो इस वेले आउट ऑफ कंट्री स्टक हुए है भावे इंडिया विच बिकॉज इंडिया विच तां बिल्कुल ही लॉकडाउन है तो उन्होंने की इमीग्रेशन परस्पैक्टिव तो पता होना चाहिए बिकॉज अगर तुसी रेजिडेंट है आई थिंक देयर इज अ 6 month लिमिट कि तुसी कितनी देर कंट्री तो बाहर रह सकते हो। हाँ जी, सानू भी ये बारे ना काफ़ी कॉल आ रही ने ते ईमेल भी आ रही इस तरह है कि जिहड़ा ग्रीन कार्ड होल्डर आ वो 6 महीने रह सकता कंट्री तो बाहर जे वो 6 months तो ज़्यादा देर बाहर रहिंदा तां उहदी सिटीजनशिप दे विच इहदा जिहड़ा विघन पएगा जिवें जिहड़ा सिटीजनशिप का रूल आ वह यह हैगा कि जो तुसीं अपलाई करनी आ सो इन द लास्ट 5 years ਤੁਹਾਨੂੰ ਇੱਥੇ ਅੱਧਾ ਟਾਈਮ 2.5 ਸਾਲ ਰਹਿਣਾ ਪਏਗਾ ਅਮਰੀਕਾ ਦੇ ਵਿੱਚ ਜੀ ਤੇ ਜੇ ਤੁਸੀਂ 6 ਮਹੀਨੇ ਤੋਂ ਵੱਧ ਬਾਹਰ ਰਹਿ ਜਾਂਦੇ ਹੋ ਤਾਂ ਉਹਦੇ ਵਿੱਚ ਉਹਦੀ ਰੁਕਾਵਟ ਹੈ ਪਰ ਜੇ ਕਿਸੇ ਨੂੰ ਉੱਥੇ ਹੁਣ ਸਟਕ ਹੋ ਗਿਆ ਕੋਈ ਜਿਵੇਂ ਇੱਕ ਮੈਨੂੰ ਫੋਨ ਆਇਆ ਐਲਏ ਤੋਂ ਕਿਸੇ ਦਾ ਉਹ ਕਹਿੰਦੇ ਜੀ ਮੇਰੇ ਪੇਰੈਂਟਸ ਇੰਡੀਆ ਗਏ ਸੀ ਉਹਨਾਂ ਨੇ ਆਉਣਾ ਸੀ ਮਾਰਚ 'ਚ ਪਰ ਫਲਾਈਟਸ ਕੈਂਸਲ ਹੋ ਗਈਆਂ ਤੇ ਉਹ ਹੁਣ ਆ ਨਹੀਂ ਸਕਦੇ ਉੱਥੇ ਹੁਣ ਉਹ ਸਟਕ ਹੋਏ ਆ ਜੀ ਤੇ ਉਹਨਾਂ ਕੋਲ ਦੋ ਰਸਤੇ ਨੇ ਇੱਕ ਤਾਂ ਇਹ ਆ ਵੀ ਜਿਹੜਾ ਸਟੇਟ ਡਿਪਾਰਟਮੈਂਟ ਆ ਅਮਰੀਕਾ ਦਾ ਇਹਨਾਂ ਨੇ ਆਪਣੀ ਵੈਬਸਾਈਟ ਤੇ ਨੰਬਰ ਦਿੱਤੇ ਆ ਇਹ ਜਿਹੜੇ US ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਸਟਕ ਹੋਏ ਨੇ ਉਹਨਾਂ ਨੂੰ ਇੱਥੇ ਲਿਆਉਣ ਦੀ ਹੈਲਪ ਕਰ ਰਹੇ ਆ ਜਿਵੇਂ ਪਿੱਛੇ ਆਪਾਂ ਨੂੰ ਪਤਾ ਅਪ੍ਰੈਲ 'ਚ ਵੀ ਆਏ ਆ ਇੱਥੇ ਪਲੇਨ ਸੈਨ ਫਰਾਂਸਿਸਕੋ ਇਸੇ ਤਰ੍ਹਾਂ ਉਹ ਉਹਨਾਂ ਨੂੰ ਦੱਸੋ ਤੇ ਉਹ ਇਹ ਤਾਂ ਨਹੀਂ ਹੈਗਾ ਵੀ ਉਹ ਤੁਹਾਨੂੰ ਇੱਕਦਮ ਹੀ ਲਿਆਉਣਗੇ ਜਾਂ ਅਗਲੇ ਦਿਨ ਜਦ ਲਿਆਉਣਗੇ ਲੇਕਿਨ ਉਹਦੇ 'ਚੋਂ ਹੈਲਪ ਕਰਨਗੇ ਜਿੰਨਾ ਵੀ ਉਹਨਾਂ ਨੂੰ ਪੋਸੀਬਲ ਹੋ ਸਕਿਆ ਜਾਂ ਉਹ ਜਿਹੜੀ ਕੋਈ ਅਗਲੀ ਫਲਾਈਟ ਆ ਰਹੀ ਹੈ ਉਹ ਤੇ ਅਰੇਂਜ ਕਰਨਗੇ ਜੀ ਜੀ ਉਸ ਤੋਂ ਇਲਾਵਾ ਇਹ ਆ ਵੀ ਜੇ ਤੁਸੀਂ ਕੋਈ ਹੀਲਾ ਨਹੀਂ ਹੈਗਾ ਵੀ ਤੁਸੀਂ ਫਿਰ ਵੀ 6 ਮਹੀਨੇ ਪੂਰੇ ਹੁੰਦੇ ਆ ਤਾਂ ਕੋਈ ਗੱਲ ਨਹੀਂ ਜਦੋਂ 6 ਮਹੀਨੇ ਪੂਰੇ ਹੋ ਗਏ ਤੁਸੀਂ ਇੱਥੇ ਆ ਸਕਦੇ ਹੋ ਇਹ ਤੁਹਾਨੂੰ ਏਅਰਪੋਰਟ ਤੇ ਪੁੱਛਣਗੇ ਉਹ ਤੁਸੀਂ ਐਕਸਪਲੇਨ ਕਰ ਦਿਓ ਵੀ ਆਹ ਸਾਡੀ ਟਿਕਟ ਸੀਗੀ ਪਰ ਅਸੀਂ ਨਹੀਂ ਇਹਨੂੰ ਆ ਸਕੇ ਕਿਉਂਕਿ ਲੋਕਡਾਊਨ ਸੀਗਾ ਤੇ ਉਹਦੇ ਕਰਕੇ ਉਹ ਇੱਥੇ ਐਂਟਰੀ ਦੇ ਦੇਣਗੇ ਉਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਜੀ ਜੀ ਬਟ ਜਸਪ੍ਰੀਤ ਜੀ ਤੁਸੀਂ ਲੀਗਲ ਸਾਈਡ ਤੇ ਇਹ ਰეკਮੈਂਡ ਕਰ ਸਕਦੇ ਹੋ ਕਿ ਲੋਕੀ ਨੋ ਮੈਟਰ ਵਟ ਅਗਰ ਉਹ ਅਬਰਾਡ ਫਸੇ ਹੋਏ ਹਨ ਲੀਗਲ ਰੈਜ਼ੀਡੈਂਟ ਹਨ ਉਹਨਾਂ ਨੂੰ ਜ਼ਰੂਰ ਸਟੇਟ ਡਿਪਾਰਟਮੈਂਟ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ ਐਟਲੀਸਟ ਉਹਨਾਂ ਦੇ ਨਾਲ ਕੰਟੈਕਟ ਕਰਕੇ ਦੱਸਣਾ ਚਾਹੀਦਾ ਤਾਂ ਕਿ ਉਹਨਾਂ ਦੇ ਕੋਲ ਰੈਕਰਡ ਹੋਵੇ ਕਿ ਇਹ ਲੀਗਲ ਰੈਜ਼ੀਡੈਂਟ ਅਬਰਾਡ ਹੈਗੇ ਵੁੱਡ ਯੂ ਰეკਮੈਂਡ ਦੈਟ ਹਾਂਜੀ ਬਿਲਕੁਲ ਜੇ ਫਰਜ਼ ਕਰੋ ਕੋਈ ਮਤਲਬ ਜਲਦੀ ਆਉਣਾ ਚਾਹੁੰਦਾ ਵੇਟ ਨਹੀਂ ਕਰ ਸਕਦਾ ਕਿਉਂਕਿ ਉਹਨਾਂ ਨੇ ਕਿਹਾ ਵੀ ਜਿਹੜਾ ਸਟੇਟ ਡਿਪਾਰਟਮੈਂਟ ਆ ਉਹਦੇ ਨਾਲ ਆਪਣੀ ਕੰਟਰੀ ਵਾਪਸ ਆਉਣ ਲਈ ਉਹ ਜਿਹੜੇ ਪਰਮਨੈਂਟ ਰੈਜ਼ੀਡੈਂਟ ਨੇ ਤੇ ਜਿਹੜੇ ਸਿਟੀਜ਼ਨ ਨੇ ਉਹ ਕੰਟੈਕਟ ਕਰ ਸਕਦੇ ਆ ਜੀ ਤੇ ਲੇਕਿਨ ਜਿਹੜੇ ਨੌਨ ਇਮੀਗ੍ਰੈਂਟ ਵੀਜ਼ੇ ਵਾਲੇ ਜਿਵੇਂ ਕਿਸੇ ਦਾ H1 ਵੀਜ਼ਾ ਲੱਗਿਆ ਜਾਂ ਮਤਲਬ ਕੋਈ ਐਡਵਾਂਸ ਪਰੋਲ ਤੇ ਗਿਆ ਜਾਂ ਕਿਸੇ ਕੋਲੇ ਸਟੂਡੈਂਟ ਵੀਜ਼ਾ ਉਹ ਨਹੀਂ ਕੰਟੈਕਟ ਕਰ ਸਕਦਾ ਉਹਨੂੰ ਜਦੋਂ ਵੀ ਲੋਕਡਾਊਨ ਖੁੱਲੇਗਾ ਤੇ ਫਲਾਈਟ ਦੀ ਵੇਟ ਕਰਨੀ ਪੈਣੀ ਹੈ ਜੀ ਪਰ ਜਿਹੜੇ ਦੂਜੇ ਹੈਗੇ ਆ ਉਹ ਕਰ ਸਕਦੇ ਆ ਜੇ ਕਰਨਾ ਚਾਹੁੰਦੇ ਪਰ ਜੇ ਉਹ ਵੇਟ ਹੀ ਕਰਨਾ ਚਾਹੁੰਦੇ ਆ ਕਿਉਂਕਿ ਲੋਕਡਾਊਨ ਮੈਨੂੰ ਲੱਗਦਾ ਵੀ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਰੈਸਟ੍ਰਿਕਸ਼ਨਸ ਇੱਥੇ ਈਜ਼ ਆਊਟ ਹੋਣੀਆਂ ਸ਼ੁਰੂ ਹੋ ਗਈਆਂ ਨੇ ਜੀ ਕੈਲੀਫੋਰਨੀਆ ਦੇ ਵਿੱਚ ਵੀ ਹੋ ਗਈਆਂ ਤੇ ਅਮਰੀਕਾ 'ਚ ਕਾਫੀ ਸਟੇਟਾਂ 'ਚ ਹੋ ਗਈਆਂ
ਜਿਹੜੇ ਨਿਊਯਾਰਕ ਦੇ ਗਵਰਨਰ ਸਾਹਿਬ ਆ ਉਹਨਾਂ ਨੇ ਵੀ ਕਿਹਾ ਵੀ 15 ਤਰੀਕ ਤੋਂ ਬਾਅਦ ਉਹ ਮਤਲਬ ਇਹਨੂੰ ਫੇਸਿਸ ਦੇ ਵਿੱਚ ਰੀਓਪਨ ਕਰਨਗੇ, ਜਿਵੇਂ ਕੰਸਟਰਕਸ਼ਨ ਵਗੈਰਾ ਕਾਫੀ ਥਾਵਾਂ ਤੇ ਰੀਓਪਨ ਹੋ ਗਈ ਆ ਜੀ। ਤੇ ਹੁਣ ਸਾਰਾ ਇੰਡੀਆ ਦੇ ਵਿੱਚ ਵੀ ਜਿਹੜਾ ਲੋਕਡਾਊਨ ਆ ਉਹ ਜੂਨ ਤੋਂ ਮਤਲਬ ਆਹ ਮਹੀਨੇ ਦੇ ਐਂਡ ਜਾਂ ਜੂਨ ਤੱਕ ਈਜ਼ ਆਊਟ ਹੋ ਜਾਵੇ ਤਾਂ ਉਹ ਆ ਸਕਦੇ ਆ, ਉਹਨਾਂ ਨੂੰ ਪ੍ਰੋਬਲਮ ਨਹੀਂ। ਇਹਦੇ 'ਚ ਨਾ ਅਸ਼ਮਿਤਾ ਜੀ ਇੱਕ ਜਿਹੜੀ ਕੈਟੇਗਰੀ ਆ ਉਹ ਉਹਨਾਂ ਬੰਦਿਆਂ ਦੀ ਆ ਜਿਹਨਾਂ ਨੂੰ ਸਾਲ ਹੋਣ ਵਾਲਾ ਇੰਡੀਆ, ਜਿਵੇਂ ਕਈ ਬੰਦੇ ਇੰਡੀਆ ਜਾਂਦੇ ਆ ਉਹ ਕਹਿੰਦੇ ਆ ਜੀ ਸਾਲ ਪੂਰਾ ਹੋਣ ਤੋਂ ਮਹੀਨਾ ਪਹਿਲਾਂ ਮੁੜਿਆ ਆਵਾਂਗੇ ਜੀ, ਤੇ ਉਹਨਾਂ ਦਾ ਸਾਲ ਹੋਣ ਵਾਲਾ, ਉਹਨਾਂ ਨੂੰ ਜ਼ਿਆਦਾ ਵੱਡੀ ਪ੍ਰੋਬਲਮ ਹੈ ਕਿਉਂਕਿ ਜੇ ਸਾਲ ਤੋਂ ਜ਼ਿਆਦਾ ਤੁਸੀਂ ਆਊਟ ਆਫ ਕੰਟਰੀ ਰਹਿ ਲਓ ਤਾਂ ਤੁਹਾਡਾ ਜਿਹੜਾ ਗ੍ਰੀਨ ਕਾਰਡ ਆ ਉਹ ਕੈਂਸਲ ਹੋ ਸਕਦਾ। ਅੱਛਾ ਜੀ। ਤੇ ਉਹਨਾਂ ਨੂੰ ਇਹ ਚਾਹੀਦਾ ਵੀ ਜਿਹਦਾ ਸਾਲ ਹੋਣ ਵਾਲਾ ਉਹ ਅੰਬੈਸੀ ਨਾਲ ਕੰਟੈਕਟ ਕਰੇ, ਤੇ ਜਿਹੜੀ ਉੱਥੇ US ਅੰਬੈਸੀ ਹੈਗੀ ਆ ਦਿੱਲੀ ਜਾਂ ਮੁੰਬਈ ਉਹ ਉਹਨਾਂ ਨੂੰ ਇੱਥੇ ਆਉਣ ਦੀ ਵਨ ਟਾਈਮ ਪਰਮਿਸ਼ਨ ਦੇ ਸਕਦੇ, ਉਹਨਾਂ ਨੂੰ ਦੱਸਣ ਵੀ ਆ ਸਾਡੀ ਟਿਕਟ ਸੀਗੀ ਤੇ ਅਸੀਂ ਮਤਲਬ ਜਾਣਾ ਚਾਹੁੰਦੇ ਸੀ ਪਰ ਨਹੀਂ ਜਾ ਸਕੇ, ਤਾਂ ਉਹ ਅੰਬੈਸੀ ਵਾਲੇ ਉਹਨਾਂ ਨੂੰ ਜਿਹੜਾ ਹੈਗਾ ਉਹ ਜਾਣ ਦੀ ਪਰਮਿਸ਼ਨ ਦੇ ਦੇਣਗੇ। ਸੋ ਦੈਟ ਵਿਲ ਬੀ ਹੈਲਪਫੁਲ, ਉਹਨਾਂ ਨੂੰ ਚਾਹੀਦਾ ਵੀ ਇਹ ਕਰਨੇ ਜੀ ਜੀ ਤੇ जी, बट ईदर वे अगर कोई भी इस तरह के लीगल उन्हों की पेंडिंग हैगी केस फाइलिंग भावें रेजिडेंट हैं या ग्रीन कार्ड होल्डर हैं उन्होंने जरूर या स्टेट डिपार्टमेंट या किसी लीगल एक्सपर्ट के नाल संपर्क करना चाहिए। तुहाडी भी सारी कॉन्टैक्ट इन्फॉर्मेशन इस वेले स्क्रीन पर आ रही, अगर कोई तुहानू कॉन्टैक्ट करना चाहता है भावें वह वैसट कोस्ट विच होन या ईस्ट कोस्ट विच, तुहाडे ऑफिस कंट्री वाइड हैं। जसप्रीत जी थोड़ा जिहा सानू दसो इमीग्रेशन विच ए भी एक ਹੋਰ ਅੱਜ ਦੀ ਡੇਟ ਵਿੱਚ ਮਸਲਾ ਹੈਗੀ ਕਿ ਅਗਰ ਤੁਸੀਂ ਸਿਟੀਜ਼ਨਸ਼ਿਪ ਲਈ ਐਪਲੀਕੇਸ਼ਨ ਪਾਉਣੀ ਹੈ, ਤੁਸੀਂ ਐਲੀਜੀਬਲ ਹੈਗੇ ਸਿਟੀਜ਼ਨ ਦੇ ਜੋ ਫਾਈਨਲ ਸਟੈਪ ਹੈ ਉਹਨੂੰ ਲੈਣ ਲਈ, ਉਹਦੇ ਵਿੱਚ ਕੋਈ ਇੰਪੈਕਟ ਹੈਗਾ ਅੱਜ ਦੀ ਡੇਟ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਦੀ ਰੀਸੈਂਟ ਜੋ ਰਿਸਟ੍ਰਿਕਸ਼ਨਸ ਨਿਕਲੀਆਂ ਇਸ ਚੀਜ਼ ਬਾਰੇ? ਹਾਂਜੀ, ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ, ਇਹਦੇ ਵੀ ਕਾਫੀ ਜਿਹੜੇ ਸਾਨੂੰ ਕਾਲਾਂ ਆ ਰਹੀਆਂ ਨੇ ਤੇ ਲੋਕ ਵਰਡ ਨੇ, ਕਿਉਂਕਿ ਜਿਹੜੇ ਪੇਰੈਂਟਸ ਦੀ ਕੈਟੇਗਰੀ ਆ ਜਿਨ੍ਹਾਂ ਨੇ ਪੇਰੈਂਟਸ ਨੇ ਆਪਣੇ ਬੱਚਿਆਂ ਦੇ ਰਾਹੀਂ ਗ੍ਰੀਨ ਕਾਰਡ ਲਿਆ ਉਹ ਜਿਹੜਾ ਇਹ ਐਗਜ਼ੈਕਟਿਵ ਆਰਡਰ ਦੇ ਵਿੱਚ ਟਰੈਵਲ ਬੈਨ ਇਹਦੇ 'ਚ ਆਉਂਦੇ ਆ ਉਹ, ਤੇ ਉਹਨਾਂ ਨੂੰ ਇਹ ਮਤਲਬ ਕਈਆਂ ਨੂੰ ਡਰ ਆ ਵੀ ਪਤਾ ਨਹੀਂ ਅਸੀਂ ਸਿਟੀਜ਼ਨਸ਼ਿਪ ਅਪਲਾਈ ਕਰਨੀ ਕਰ ਸਕਾਂਗੇ ਕਿ ਨਹੀਂ ਜੀ। ਇਹਦਾ ਜਿਹੜਾ ਟਰੈਵਲ ਬੈਨ ਹੈਗਾ ਐਗਜ਼ੈਕਟਿਵ ਆਰਡਰ ਹੈਗਾ ਪ੍ਰੈਜ਼ੀਡੈਂਟ ਟਰੰਪ ਦਾ, ਇਹਦਾ ਜਿਹੜੇ ਅਮਰੀਕਾ ਦੇ ਵਿੱਚ ਬੰਦੇ ਰਹਿ ਰਹੇ ਆ ਜਿਨ੍ਹਾਂ ਨੇ ਸਿਟੀਜ਼ਨ ਬਣਨਾ ਹੈ ਜਾਂ ਗ੍ਰੀਨ ਕਾਰਡ ਲੈਣਾ ਹੈ ਉਹਨਾਂ ਨਾਲ ਕੋਈ ਸੰਬੰਧ ਨਹੀਂ ਉਹ ਲੈ ਸਕਦੇ ਆ। ਜੇ ਉਹਨਾਂ ਦੇ 5 ਸਾਲ ਪੂਰੇ ਹੋ ਗਏ ਆ ਤੇ 5 ਸਾਲਾਂ ਚੋਂ 2.5 ਸਾਲ ਅੱਧਾ ਟਾਈਮ ਇੱਥੇ ਰਹੇ ਆ ਜੀ ਤਾਂ ਉਹ ਆਪਣੀ ਸਿਟੀਜ਼ਨਸ਼ਿਪ ਅਪਲਾਈ ਕਰ ਸਕਦੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਹਦੇ ਨਾਲ ਲੱਗਦੀ ਮੈਂ ਇੱਕ ਗੱਲ ਹੋਰ ਦੱਸਦਾ, ਕਈ ਬੰਦਿਆਂ ਨੇ ਨਾ ਗ੍ਰੀਨ ਕਾਰਡ ਅਸਾਈਲਮ ਦੀ ਬੇਸ ਤੇ ਅਪਲਾਈ ਕਰਨੇ, ਜਿਵੇਂ ਕਿਸੇ ਦਾ ਅਸਾਈਲਮ ਪਾਸ ਹੋ ਗਿਆ ਕੇਸ 1 ਸਾਲ ਤੋਂ ਉੱਤੇ ਹੋ ਗਿਆ, ਜੇ ਉਹਨੂੰ ਸਾਲ ਤੋਂ ਉੱਤੇ ਹੋ ਗਿਆ ਤਾਂ ਉਹ ਗ੍ਰੀਨ ਕਾਰਡ ਅਪਲਾਈ ਕਰ ਸਕਦਾ, ਉਹਨਾਂ ਨੂੰ ਵੀ ਕੋਈ ਰੁਕਾਵਟ ਨਹੀਂ ਹੈਗੀ, ਉਹ ਵੀ ਇੱਥੇ ਰਹਿ ਕੇ ਆਪਣਾ ਗ੍ਰੀਨ ਕਾਰਡ ਅਪਲਾਈ ਕਰ ਸਕਦੇ ਆ। ਤੇ ਜੇ ਕਿਸੇ ਨੂੰ ਸਾਲ ਤੋਂ ਉੱਤੇ, ਜਿਵੇਂ ਕਿਸੇ ਦਾ ਅਸਾਈਲਮ ਦਾ ਕੇਸ ਜੇ ਮਈ ਤੋਂ ਪਹਿਲਾਂ ਦਾ ਪਾਸ ਹੋਇਆ ਪਿਛਲੇ ਸਾਲ ਦਾ ਤੇ ਉਹ ਆਪਣਾ ਗ੍ਰੀਨ ਕਾਰਡ ਇੱਥੇ ਅਪਲਾਈ ਕਰ ਸਕਦਾ, ਉਹ ਫਿਰ ਜਿੰਨਾ ਵੀ ਟਾਈਮ ਲੱਗੇਗਾ ਆ ਜਾਏਗਾ, ਉਹ ਇਹ ਬੈਨ ਦੇ ਅੰਡਰ ਨਹੀਂ ਆਉਂਦਾ। ਜੀ ਜੀ, ਜਸਪ੍ਰੀਤ ਜੀ ਸਾਡੇ ਨਾਲ ਕਾਲਰਸ ਵੀ ਜੁੜ ਚੁੱਕੇ ਆ, ਸੁਣ ਲੈਂਦੇ ਉਹਨਾਂ ਦੇ ਸਵਾਲ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਹਾਂਜੀ, ਆਪਣੇ ਟੀਵੀ ਦਾ ਵੋਲਿਊਮ ਪਲੀਜ਼ ਮਿਊਟ ਕਰਕੇ ਸਾਡੇ ਨਾਲ ਗੱਲ ਕਰੋ, ਤੁਸੀਂ ਲਾਈਵ ਹੋ। ਹਾਂਜੀ, ਮੈਂ ਹਾਂਜੀ ਜਸਪ੍ਰੀਤ ਤੇ ਪਤਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਿਸਟਰ ਬ੍ਰਦਰ ਨੇ ਆਪਣਾ ਅਪਲਾਈ ਕੀਤਾ ਹੈ ਅਕਤੂਬਰ 2005 ਦਾ, ਉਹ ਕਦੋਂ ਨੰਬਰ ਆਊਗਾ? ਅਕਤੂਬਰ 2005 ਦਾ ਤੁਸੀਂ ਅਪਲਾਈ ਕਿਹਦੇ ਲਈ ਕੀਤਾ ਹੋਇਆ? ਸਿਸਟਰ ਬ੍ਰਦਰ ਲਈ। ਓਕੇ ਜੀ, ਉਹਨਾਂ ਦੇ ਇਮੀਗ੍ਰੇਸ਼ਨ ਇੱਥੇ ਆਉਣ ਲਈ, ਕਰੈਕਟ? ਹਾਂਜੀ ਹਾਂਜੀ, ਅਕਤੂਬਰ 2005 ਦੇ ਅਪਲਾਈ ਕੀਤਾ, ਤਾਂ ਉਹਦਾ ਕਿੰਨਾ ਟਾਈਮ ਲੱਗੋ ਜੀ? ਜੀ ਜੀ, ਥੈਂਕ ਯੂ ਕਾਲਰ ਨੂੰ ਮੈਂ ਕਹਿਣਾ ਚਾਹੁੰਦੀ ਹਾਂ। ਜਸਪ੍ਰੀਤ ਜੀ, ਓਬਵੀਅਸਲੀ ਵੱਖ ਵੱਖ ਕੇਸਿਸ ਦੇ ਵਿੱਚ ਕਾਫੀ ਇੰਡੀਵਿਜੁਅਲ ਚੀਜ਼ਾਂ ਤੁਹਾਨੂੰ ਦੇਖਣੀ ਪੈਂਦੀਆਂ, ਬਟ ਕੁਛ ਤੁਸੀਂ ਇਸ ਜਨਰਲ ਟਾਈਮਲਾਈਨ ਬਾਰੇ ਕਮੈਂਟ ਦੇ ਸਕਦੇ ਹੋ ਕਿ ਅਗਰ ਕਿਸੇ ਨੇ ਆਪਣੇ ਸਿਸਟਰ ਬ੍ਰਦਰ ਲਈ ਅਪਲਾਈ ਕੀਤਾ ਹੋਏ 2005 ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਦੀ ਟਾਈਮਲਾਈਨ ਐਕਸਪੈਕਟ ਕਰਨੀ ਚਾਹੀਦੀ ਹੈ? ਇਹ ਇਸ ਤਰ੍ਹਾਂ ਜੀ, F4 ਕੈਟਾਗਰੀ ਹੈਗੀ ਆ, ਤੇ ਇਸ ਕੈਟਾਗਰੀ ਦੇ ਵਿੱਚ ਇਸ ਹੁਣ ਇਸ ਟਾਈਮ ਤੇ 2005 ਹੀ ਚੱਲ ਰਿਹਾ ਸਾਲ। ਅੱਛਾ ਜੀ, ਪਰ ਇਹਦੇ ਚ ਪ੍ਰੋਬਲਮ ਇਹ ਹੈਗੀ ਆ ਕਿ ਜਿਹੜਾ ਟਰੈਵਲ ਬੈਨ ਲਾਇਆ ਉਹਦੇ ਕਰਕੇ ਹੋ ਸਕਦਾ ਵੀ ਜਿਹੜਾ NVC ਆ, ਕਿਉਂਕਿ ਇਹਨਾਂ ਦਾ ਹੁਣ ਅਗਲਾ ਸਟੈਪ ਇਹ ਹੁੰਦਾ ਵੀ ਜਦੋਂ ਇਹਨਾਂ ਦੀ ਪ੍ਰਾਇਓਰਟੀ ਡੇਟ ਕਰੰਟ ਹੋ ਜਾਂਦੀ ਆ ਤਾਂ ਜਿਹੜਾ ਨੈਸ਼ਨਲ ਵੀਜ਼ਾ ਸੈਂਟਰ ਆ ਉੱਥੋਂ ਈਮੇਲ ਆ ਜਾਂਦੀ ਆ ਜਾਂ ਲੈਟਰ ਆ ਜਾਂਦਾ ਕਿ ਤੁਸੀਂ ਡਾਕੂਮੈਂਟ ਜਮ੍ਹਾਂ ਕਰਾਓ ਜੀ। ਤੇ ਡਾਕੂਮੈਂਟ ਇਹਨਾਂ ਨੂੰ ਜਿਹੜੇ ਜਮ੍ਹਾਂ ਕਰਾਉਣੇ ਪੈਂਦੇ ਆ ਉਹ ਹੁੰਦੇ ਆ ਜ਼ਿਆਦਾ ਸਿਵਲ ਡਾਕੂਮੈਂਟ ਹੁੰਦੇ, ਜਿਵੇਂ ਜਿਨ੍ਹਾਂ ਨੇ ਇੰਡੀਆ ਤੋਂ ਆਉਣਾ ਉਹਨਾਂ ਦੇ ਬਰਥ ਸਰਟੀਫਿਕੇਟ ਹੋ ਗਏ, ਮੈਰਿਜ ਸਰਟੀਫਿਕੇਟ ਹੋ ਗਿਆ, ਫੋਟੋਆਂ ਹੋ ਗਈਆਂ ਤੇ ਪੁਲਿਸ ਕਲੀਅਰੈਂਸ ਹੋ ਗਈ, ਪਾਸਪੋਰਟ ਇਦਾਂ ਦੀਆਂ, ਤੇ ਕੁਛ ਐਫੀਡੇਵਿਟ ਆਫ ਸਪੋਰਟ ਜਮ੍ਹਾਂ ਕਰਾਉਣਾ ਹੁੰਦਾ ਜਿਹੜਾ ਇੱਥੇ ਆ ਰਿਲੇਟਿਵ, ਜਿਵੇਂ ਇਹਨਾਂ ਨੇ ਅਪਲਾਈ ਕੀਤਾ ਇਹਨਾਂ ਦਾ ਐਫੀਡੇਵਿਟ ਆਫ ਸਪੋਰਟ ਲੱਗੇਗਾ, ਜੇ ਇਹਨਾਂ ਦੀ ਇਨਕਮ ਘੱਟ ਆ ਕਿਸੇ ਹੋਰ ਦਾ ਨਾਲ ਲੱਗੇਗਾ, ਜੁਆਇੰਟ ਇਸ ਤਰ੍ਹਾਂ ਸੋ ਫੋਰਥ ਜੀ। ਤੇ ਉਹ ਜਿਹੜੀਆਂ ਈਮੇਲਾਂ ਨੇ ਉਹ ਹੋ ਸਕਦਾ ਵੀ ਆਹ ਟਰੈਵਲ ਬੈਨ ਕਰਕੇ ਅਜੇ 2-3 ਮਹੀਨੇ ਨਾ ਆਉਣ,
ਤੇ ਜਿੰਨੀ ਦੇਰ ਇਹ ਕੰਟੀਨਿਊ ਕਰਦਾ ਇਹ ਹੁਣ ਟਰੈਵਲ ਬੈਨ ਹੋ ਸਕਦਾ 4 ਮਹੀਨੇ ਹੀ ਚੱਲੇ ਇਲੈਕਸ਼ਨ ਤੱਕ ਹੀ ਚੱਲੇ ਤੇ ਉਹਨਾਂ ਉਹ ਡਿਲੇ ਹੋ ਜਾਏਗਾ ਪਰ ਜੇ ਐਨਵੀਸੀ ਨੇ ਮਤਲਬ ਇਹਨਾਂ ਨੂੰ ਭੇਜਿਆ ਤਾਂ ਇਹਨਾਂ ਨੂੰ ਉਹਦਾ ਰਿਸਪੌਂਡ ਕਰਨਾ ਚਾਹੀਦਾ ਪਰ 2005 ਚੱਲ ਰਿਹਾ ਇਹਨਾਂ ਦਾ ਅਕਤੂਬਰ ਨਵੰਬਰ ਚ ਮੈਨੂੰ ਲੱਗਦਾ ਆ ਸਾਲ ਦੇ ਐਂਡ ਤੱਕ ਜਾਂ ਅਗਲੇ ਸਾਲ ਜਿਨ੍ਹਾਂ ਦੀ ਵਾਰੀ ਹੋਣੀ ਚਾਹੀਦੀ ਹੈ ਜੇ ਇਦਾਂ ਰਿਹਾ ਪਰ ਜੇ ਬੈਨ ਐਕਸਟੈਂਡ ਹੋ ਗਿਆ ਤਾਂ ਹੋਰ ਡਿਲੇ ਵੀ ਹੋ ਸਕਦਾ ਜੀ ਤੇ ਹੋਰ ਜਾਣਕਾਰੀ ਲਈ ਮੈਂ ਕਾਲਰ ਨੂੰ ਜ਼ਰੂਰ ਦੱਸਾਂਗੀ ਤੁਹਾਨੂੰ ਡਾਇਰੈਕਟ ਉਹ ਕੰਟੈਕਟ ਕਰ ਸਕਦੇ ਆ ਤਾਂ ਕਿ ਤੁਸੀਂ ਉਹਨਾਂ ਦੀ ਕੇਸ ਦੇ ਸਪੈਸਿਫਿਕਸ ਨੂੰ ਵੇਖ ਕੇ ਉਹਨਾਂ ਨੂੰ ਐਡਵਾਈਸ ਦੇ ਸਕੋ ਇੱਥੇ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਜਸਪ੍ਰੀਤ ਜੀ ਤੁਸੀਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ ਤੁਹਾਡੇ ਕਾਲ ਵੀ ਜ਼ਰੂਰ ਚੁੱਕਾਂਗੇ ਤੇ ਬ੍ਰੇਕ ਤੋਂ ਬਾਅਦ ਗੱਲ ਹੋਏਗੀ ਪੀਪੀਪੀ ਦੀ ਤੇ ਵੱਖ ਵੱਖ ਇਕਨੋਮਿਕ ਸਟਿਮੂਲਸ ਪੈਕੇਜਸ ਦੀ ਲੀਗਲ ਜਾਣਕਾਰੀ ਤੁਹਾਨੂੰ ਕੀ ਹੋਣੀ ਚਾਹੀਦੀ ਹੈ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਵਾਗਤ ਹੈ ਤੁਸੀਂ ਵੇਖ ਰਹੇ ਹੋ ਸਾਡਾ ਵੀਕਲੀ ਲੀਗਲ ਬੁਲੇਟਿਨ ਜਸਪ੍ਰੀਤ ਸਿੰਘ ਅਟਰਨੀ ਐਟ ਲਾਅ ਦੇ ਨਾਲ ਜਸਪ੍ਰੀਤ ਜੀ ਸਾਨੂੰ ਕੈਲੀਫੋਰਨੀਆ ਤੋਂ ਜੁਆਇਨ ਕਰੇ ਇੱਕ ਵਾਰੀ ਫਿਰ ਤੁਹਾਡਾ ਪ੍ਰੋਗਰਾਮ ਵਿੱਚ ਵੈਲਕਮ ਜਸਪ੍ਰੀਤ ਜੀ ਇੰਨੀ ਜ਼ਿਆਦਾ ਇਨਫੋਰਮੇਸ਼ਨ ਹੈਗੀ ਕਾਲਰਸ ਵੀ ਕਾਫੀ ਹਨ ਪਹਿਲੇ ਉਹਨਾਂ ਦੇ ਸਵਾਲ ਲੈ ਲੈਂਦੇ ਹਾਂ ਫਿਰ ਜੋ ਸਾਡੀ ਅਪਡੇਟਸ ਰਹਿ ਗਈਆਂ ਉਹਨਾਂ ਨੂੰ ਕਵਰ ਕਰ ਲਾਂਗੇ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਸ਼ਮਿਤਾ ਜੀ ਸਤਿ ਸ਼੍ਰੀ ਅਕਾਲ ਜੀ ਦੱਸੋ ਮੇਰਾ ਕੁਐਸਚਨ ਇਹ ਹੈ ਜੀ ਕਿ ਮੈਂ ਆਪਣੇ ਬੇਟੇ ਦਾ ਨਾ ਅਪਲਾਈ ਕੀਤਾ ਸੀ ਤੇ ਉਹਨਾਂ ਦਾ ਨੰਬਰ ਆ ਗਿਆ ਸੀ ਤੇ ਵੀਜ਼ਾ ਫੀਸ ਜਮ੍ਹਾਂ ਕਰਾਤੀ ਸੀ ਜੀ ਤੇ ਹੁਣ ਉਹਨਾਂ ਦੇ ਪੇਪਰ ਜਮ੍ਹਾਂ ਕਰਾਣੇ ਆ ਇੰਟਰਵਿਊ ਵਾਸਤੇ ਜੀ ਤੇ ਕਿਸ ਤਰ੍ਹਾਂ ਕੀਤੀ ਜਾਵੇ ਕਦੋਂ ਤੱਕ ਜਮ੍ਹਾਂ ਕਰਾਈਏ ਜੀ ਤੁਹਾਡਾ ਸਵਾਲ ਆਈ ਥਿੰਕ ਸਿਰਫ ਤੁਹਾਡੇ ਕੇਸ ਤੇ ਨਹੀਂ ਅਪਲਾਈ ਹੁੰਦਾ ਪੂਰੇ ਕੋਰਟ ਸਿਸਟਮ ਲੀਗਲ ਸਿਸਟਮ ਤੇ ਅਪਲਾਈ ਹੁੰਦਾ ਬਟ ਜਸਪ੍ਰੀਤ ਜੀ ਤੁਸੀਂ ਇਸ ਬਾਰੇ ਸਾਨੂੰ ਕੀ ਕਹਿ ਸਕਦੇ ਹੋ ਜਨਰਲ ਟਾਈਮਲਾਈਨ ਅੱਛਾ ਜੀ ਇਹਦੇ 'ਚ ਇਸ ਤਰ੍ਹਾਂ ਹੈ ਕਿ ਇਹ ਸਾਨੂੰ ਦੇਖਣਾ ਪਏਗਾ ਜਿਹੜਾ ਪ੍ਰੈਜ਼ੀਡੈਂਟ ਟਰੰਪ ਦਾ ਐਗਜ਼ੈਕਟਿਵ ਆਰਡਰ ਹੈਗਾ ਉਹਦੀ ਲਾਈਟ ਦੇ ਵਿੱਚ ਸੋ ਜੇ ਤਾਂ ਇਹ US ਸਿਟੀਜ਼ਨ ਨੇ ਤੇ ਇਹਨਾਂ ਦੇ ਬੱਚੇ ਦੀ ਉਮਰ 21 ਸਾਲ ਤੋਂ ਘੱਟ ਹੈ ਤੇ ਇਹਨਾਂ ਨੇ ਸਭ ਕੁਝ ਜਮ੍ਹਾਂ ਕਰਾਤਾ ਤੇ ਇਹਨਾਂ ਨੂੰ ਹੁਣ ਜਿਹੜਾ ਅਗਲਾ ਸਟੈਪ ਆ ਉਹ ਐਨਵੀਸੀ ਵਾਲੇ ਫਾਲੋ ਅਪ ਕਰਨਗੇ ਜਾਂ ਇਹ ਕਰ ਲੈਣ ਤਾਂ ਉਹਨੂੰ ਵੀਜ਼ਾ ਲੈਣ 'ਚ ਕੋਈ ਪ੍ਰੋਬਲਮ ਨਹੀਂ ਆਏਗੀ ਜੀ ਪਰ ਜੇ ਇਹ ਸਿਟੀਜ਼ਨ ਨੇ ਤੇ ਬੱਚੇ ਦੀ ਉਮਰ ਹੈਗੀ ਹੈ 21 ਸਾਲ ਤੋਂ ਉੱਪਰ ਜੇ ਬੱਚਾ 24 ਸਾਲ ਦਾ 25 ਸਾਲ ਦਾ 26 ਦਾ 28 ਦਾ ਜੇ ਉਹ ਅਨਮੈਰਿਡ ਆ ਜਾਂ ਮੈਰਿਡ ਆ ਤਾਂ ਇਹ ਟਰੈਵਲ ਬੈਨ ਚ ਆਉਂਦੇ ਆ ਤਾਂ ਹੋ ਸਕਦਾ ਕਿ ਅਜੇ ਐਨਵੀਸੀ ਇਹਨਾਂ ਕੋਲ ਜਿਹੜੇ ਫਰਦਰ ਡਾਕੂਮੈਂਟਸ ਹੈਗੇ ਆ ਉਹ ਨਾ ਲਵੇ ਤੇ ਜੇ ਗ੍ਰੀਨ ਕਾਰਡ ਹੋਲਡਰ ਨੇ ਤੇ ਇਹਨਾਂ ਦਾ ਜਿਹੜਾ ਬੱਚਾ ਉਹ 21 ਸਾਲ ਤੋਂ ਉੱਪਰ ਆ ਜਾਂ 21 ਤੋਂ ਘੱਟ ਆ ਤੇ ਈਵਨ ਚਾਹੇ ਡੇਟ ਕਰੰਟ ਹੈਗੀ ਆ ਫੇਰ ਵੀ ਇਹਨਾਂ ਦੇ ਟਰੈਵਲ ਬੈਨ ਦਾ ਅਸਰ ਹੋਏਗਾ ਤੇ ਹੋ ਸਕਦਾ 60 ਦਿਨ ਤੱਕ ਇਹਨਾਂ ਦੇ ਪੇਪਰ ਨਾ ਲੈਣ ਪਰ ਮੈਂ ਇਹਨਾਂ ਨੂੰ ਰਿਕਮੈਂਡ ਕਰਾਂਗਾ ਕਿ ਇਹ ਐਨਵੀਸੀ ਨਾਲ ਕੰਟੈਕਟ ਕਰਨ ਤੇ ਐਨਵੀਸੀ ਤੋਂ ਜਿਹੜਾ ਹੈਗਾ ਈਮੇਲ ਉਹਨਾਂ ਨੂੰ ਕਰਨ ਜਾਂ ਉਹਨਾਂ ਨੂੰ ਕਾਲ ਕਰਨ ਤੇ ਉਹਨਾਂ ਤੋਂ ਇਹ ਜਾਣਕਾਰੀ ਲੈਣ ਵੀ ਮੇਰੀ ਆਹ ਕੈਟਾਗਰੀ ਆਇਆ ਤੇ ਮੈਨੂੰ ਦੱਸੋ ਵੀ ਕੀ ਆ ਤੇ ਐਨਵੀਸੀ ਤੋਂ ਬੈਟਰ ਪਤਾ ਲੱਗੇ ਜੀ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਦੱਸੋ ਤੁਹਾਡਾ ਕੀ ਸਵਾਲ ਐਕਚੁਅਲੀ ਨਾ ਮੈਂ 2016 ਵਿੱਚ ਮਤਲਬ ਮੈਰਿਜ ਬੇਸ ਤੇ ਅਮਰੀਕਾ ਆਇਆ ਸੀਗਾ ਜੀ ਨਿਊ ਯਾਰਕ ਤੇ 2018 ਵਿੱਚ ਮੇਰਾ ਗ੍ਰੀਨ ਕਾਰਡ ਐਕਸਪਾਇਰ ਹੋ ਗਿਆ ਤੇ ਮੈਂ 2018 ਵਿੱਚ ਅਪਲਾਈ ਕਰ ਦਿੱਤਾ ਸੀਗਾ ਜੀ ਜਸਪ੍ਰੀਤ ਜੀ ਇਹਦੇ ਵਿੱਚ ਕੋਈ ਜਨਰਲ ਤੁਸੀਂ ਐਡਵਾਈਸ ਦੇ ਸਕਦੇ ਹੋ ਬਿਨਾਂ ਇਹਨਾਂ ਦਾ ਸਪੈਸਿਫਿਕ ਕੇਸ ਦੇਖੇ ਹੋਏ ਕਿ ਕਿਉਂ ਡਿਲੇ ਹੋ ਸਕਦੀ ਹੈ ਗ੍ਰੀਨ ਕਾਰਡ ਆਉਣ ਦੇ ਵਿੱਚ ਅਗਰ ਸਭ ਕੁਛ ਤੁਸੀਂ ਜਮ੍ਹਾਂ ਕਰਾ ਤਾ ਆਲਰੇਡੀ ਗਵਰਨਮੈਂਟ ਦੇ ਨਾਲ ਪਿਛਲੇ ਸਾਲ ਇਹ ਡਿਲੇ ਦੋ ਤਿੰਨ ਕਾਰਨਾਂ ਕਰਕੇ ਹੋ ਸਕਦੀ ਹੈ ਜੀ ਇੱਕ ਤਾਂ ਉਹਨਾਂ ਨੇ ਸ਼ਾਇਦ ਕੋਈ ਡਾਕੂਮੈਂਟ ਮੰਗੇ ਹੋਣ ਜਿਹੜੇ ਮਤਲਬ ਇਹਨਾਂ ਨੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਜਾਂ ਇਮੀਗ੍ਰੇਸ਼ਨ ਕੋਲ ਨਹੀਂ ਪਹੁੰਚੇ ਦੂਸਰਾ ਇਹ ਹੋ ਸਕਦਾ ਕਿ ਬੈਕਗ੍ਰਾਉਂਡ ਚੈੱਕ 'ਚ ਹੋਵੇ ਕਈ ਵਾਰੀ ਜੇ ਕੇਸ ਕਿਸੇ ਦੇ ਬੈਕਗ੍ਰਾਉਂਡ ਚੈੱਕ ਹੁੰਦਾ ਉਹਨੂੰ ਵੀ ਟਾਈਮ ਲੱਗ ਜਾਂਦਾ ਜੀ ਤੇ ਉਹਦੇ ਕਰਕੇ ਵੀ ਉਹ ਡਿਲੇ ਹੈਗੀ ਆ ਪਰ ਮੈਂ ਇਹਨਾਂ ਨੂੰ ਇਹੀ ਰਿਕਮੈਂਡ ਕਰੂੰਗਾ ਕਿ ਇਹ ਮਤਲਬ ਇਮੀਗ੍ਰੇਸ਼ਨ ਨੂੰ ਫਾਲੋ ਅਪ ਕਰਨ ਜਾਂ ਤਾਂ ਇਹ ਮੈਨੂੰ ਕਾਲ ਕਰ ਲੈਣ ਮੇਰੇ ਆਹ ਨੰਬਰ ਤੇ 9179154142 ਜਾਂ ਈਮੇਲ ਕਰ ਦੇਣ ਪੇਪਰ ਤੇ ਮੈਂ ਇਹਨਾਂ ਨੂੰ ਦੇਖ ਕੇ ਬੈਟਰ ਸਲਾਹ ਦੇ ਸਕਦਾ ਵੀ ਇਹਨਾਂ ਦੀ ਕੀ ਰੁਕਾਵਟ ਆ ਕੀ ਹੱਲ ਹੋ ਸਕਦਾ ਜਾਂ ਜਿਹਨਾਂ ਦਾ ਕੋਈ ਲਾਇਰ ਹੈਗਾ ਤਾਂ ਆਪਣੇ ਵਕੀਲ ਨਾਲ ਕੰਟੈਕਟ ਕਰਨ ਵੀ ਉਹ ਪਤਾ ਕਰੇ ਜੀ ਤੇ ਇਹੀ ਬੈਟਰ ਹੈ ਜੀ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹਲੋ ਹਾਂਜੀ ਸਤਿ ਸ਼੍ਰੀ ਅਕਾਲ ਤੁਸੀਂ ਲਾਈਵ ਹੋ ਪਲੀਜ਼ ਆਪਣੇ ਟੀਵੀ ਦਾ ਵੋਲਿਊਮ ਮਿਊਟ ਕਰਕੇ ਸਾਡੇ ਨਾਲ ਗੱਲ ਕਰੋ ਮੈਂ ਜੀ ਆਪਣੇ ਕੈਨੇਡਾ ਤੋਂ ਆਇਆ ਹੋਇਆ ਜੀ ਇੱਥੇ ਵਿਜ਼ਿਟ ਵੀਜ਼ੇ ਤੇ ਜੀ ਜੀ ਤੇ ਕੈਨੇਡਾ ਜੀ ਮੇਰਾ ਸੁਪਰ ਵੀਜ਼ਾ ਜੀ ਤੇ ਕਦੋਂ ਕਿਵੇਂ ਅਸੀਂ ਜਾ ਸਕਦੇ ਜੀ ਜਾਣਾ ਹੋਵੇ ਜੀ ਹੁਣ ਵਾਪਸ ਜਾਣ ਦੀ ਤਿਆਰ ਜੀ ਜਸਪ੍ਰੀਤ ਜੀ ਇਹ ਤਾਂ ਆਈ ਥਿੰਕ ਵੰਸ ਅਗੇਨ ਪੂਰੇ ਕੰਟਰੀ ਦੇ ਵਿੱਚ ਇਹ ਸਵਾਲ ਇਸ ਦੀ ਅੱਜ ਦੀ ਡੇਟ ਵਿੱਚ ਹੈਗਾ ਕਿ ਕਦੋਂ ਜੋ ਸਾਡਾ ਕੈਨੇਡਾ ਦੇ ਨਾਲ ਬਾਰਡਰ ਹੈਗਾ ਉਹ ਖੁੱਲੂਗਾ ਜੋ ਨੋਨ ਟ੍ਰੇਡ ਰਿਲੇਟਡ ਟਰੈਵਲ ਹੈ ਉਹਦੇ ਲਈ ਇਹਦੇ ਵਿੱਚ ਤੁਹਾਡੀ ਕੋਈ ਜਾਣਕਾਰੀ
हाँ जी, ये इस तरह हैगा भी जिहड़े विजिटर वीजे ते आए आ इन्हां नूं जिहदा एंट्री मिली है 6 महीने की, क्योंकि नॉर्मल जिहड़ा B1 B2 हुंदा ना विजिटर वीजा उहदी एंट्री 6 महीने की मिलती है। तां इन्हां नूं 6 महीने पूरे होने तो पहला ये 6 महीने होने वाले आ तां फॉर्म I-539 भर के एक्सटेंशन पा देनी चाहीदी आ। ये लिख के कि मैं मुड़ना सी कनेडा वापस, उत्थे मेरे कोल सुपर वीजा ते मैं जिहड़ा लॉकडाउन करके फ्लाइट अवेलेबल नहीं, मैं जा नहीं सकिया, तो इहनूं एक्सटेंड कर देंगे। क्योंकि जे एक्सटेंशन नहीं पाउणगे तां उस तों बाद जा तां सकदे आ, पर आउण दे विच प्रॉब्लम आऊगी, क्योंकि जे इन्हां ने ओवरस्टे कर लिया फिर आउण वास्ते अग्गे हो सकदा वी इन्हां नूं एंट्री दे विच प्रॉब्लम आ। जी जी, तो बैटर आपणी एंट्री एक्सटेंड करा लैण जे 6 महीने दे अजे इन्हां नहीं होए। जी जी जी, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਹਾਂਜੀ ਦੱਸੋ। ਹਾਂਜੀ, ਮੈਂ ਜਸਪ੍ਰੀਤ ਸਿੰਘ ਜੀ ਨਾਲ ਗੱਲ ਕਰ ਸਕਦੀ ਹਾਂ? ਤੁਸੀਂ ਗੱਲ ਕਰ ਰਹੇ ਹੋ, ਦੱਸੋ ਤੁਹਾਡਾ ਕੀ ਸਵਾਲ? ਮੇਰਾ ਸਵਾਲ ਇਹ ਹੈ ਕਿ ਮੇਰੀ ਸਿਸਟਰ ਗ੍ਰੀਨ ਕਾਰਡ ਹੋਲਡਰ ਹੈ, ਪਰ ਉਹ ਨਾ ਇੰਡੀਆ ਗਏ ਸੀ 26 ਜਨਵਰੀ ਨੂੰ ਤੇ ਵਾਪਿਸ ਆਉਣਾ ਸੀ 13 ਮਈ ਨੂੰ, ਪਰ ਹੁਣ ਉਹਨਾਂ ਦੀ ਫਲਾਈਟ ਕੈਂਸਲ ਹੋ ਗਈ ਹੈ ਯੂਨਾਈਟਿਡ ਏਅਰਲਾਈਨਸ, ਫਿਰ ਉਹਨਾਂ ਨੇ ਸਾਨੂੰ ਦਿੱਤੇ 30 ਮਈ ਨੂੰ, ਉਹ ਵੀ ਕੈਂਸਲ ਹੋ ਗਈ ਹੈ, ਔਰ ਜੁਲਾਈ 'ਚ ਉਹਦੇ 6 ਮੰਥ ਹੋ ਜਾਂਦੇ ਆ, ਕੋਈ ਸਾਨੂੰ ਲੀਗਲ ਪ੍ਰੋਬਲਮ ਤਾਂ ਨਹੀਂ ਆਏਗੀ? ਜੀ, ਥੈਂਕ ਯੂ ਸੋ ਮਚ ਤੁਹਾਡੀ ਕਾਲ ਲਈ ਜਸਪ੍ਰੀਤ ਜੀ। ਆਈ ਥਿੰਕ ਇੱਕ ਵਾਰੀ ਫਿਰ ਆਪਾਂ ਫਲਾਈਟ ਕੈਂਸਲ ਹੋਈ ਹੈ, ਕੋਈ ਪ੍ਰੂਫ ਹੋਏਗਾ ਵੀ ਅਸੀਂ ਆਉਣ ਦੀ ਕੋਸ਼ਿਸ਼ ਕੀਤੀ ਆ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ, ਜਦੋਂ ਵੀ ਇਹ ਮਤਲਬ ਲੋਕਡਾਊਨ ਖੁੱਲਦਾ ਆ ਸਕਦੇ ਆ, ਨਹੀਂ ਜੇ ਇਹਨਾਂ ਨੇ ਜ਼ੋਰ ਜਲਦੀ ਆਉਣਾ ਤਾਂ ਇਹਨਾਂ ਨੂੰ ਸਟੇਟ ਡਿਪਾਰਟਮੈਂਟ ਦੇ ਜਿਹੜਾ ਵੈਬਸਾਈਟ ਤੇ ਜਾ ਕੇ ਫੋਨ ਨੰਬਰ ਆ ਉੱਥੇ ਕੰਟੈਕਟ ਕਰਨ, ਉਹਨਾਂ ਨੂੰ ਆਪਣੀ ਸਿਚੁਏਸ਼ਨ ਦੱਸਣ ਤੇ ਸਟੇਟ ਡਿਪਾਰਟਮੈਂਟ ਵਾਲੇ ਵੀ ਹੈਲਪ ਕਰ ਸਕਦੇ ਹੈਗੇ ਆ ਜੀ ਇੱਥੇ ਲਿਆਉਣ ਦੀ ਅੰਬੈਸੀ ਦੇ ਥਰੂ। ਜੀ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਹਾਂਜੀ ਦੱਸੋ। ਹਾਂਜੀ ਭੈਣ ਜੀ, ਅਸੀਂ ਗੁੜੀਆ ਚ ਕਰਨੇ ਆ, ਭਾਅ ਜੀ ਨਾਲ ਗੱਲ ਕਰਨੀ, ਜਸਪ੍ਰੀਤ ਨਾਲ। ਜੀ ਦੱਸੋ, ਤੁਸੀਂ ਔਨ ਏਅਰ ਹੋ। ਹਾਂ, ਉਹਨਾਂ ਨੂੰ ਪੁੱਛਣਾ ਸੀ ਵੀ ਪਿਛਲੇ ਵਾਰੀ ਬੂਟਾ ਬਾਸੀ ਦੇ ਕੇਸ ਸੀ ਨਾ ਜਿਹੜੇ, ਜੀ ਜਸਪ੍ਰੀਤ ਸਿੰਘ ਜੀ ਨੂੰ ਕਾਲ ਕਰ ਸਕਦੇ ਹੋ ਇਸ ਚੀਜ਼ ਬਾਰੇ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਦੱਸੋ ਜੀ। ਅਸੀਂ 2015 ਵਿੱਚ ਕੇਸ ਕੀਤਾ ਸੀ ਅਸਾਈਲਮ ਦਾ, ਤੇ ਹਲੇ ਉਹਦੀ ਕੋਈ ਡੇਟ ਨਹੀਂ ਆਈ। ਤੇ ਜੀ ਜਸਪ੍ਰੀਤ ਜੀ, ਅਸਾਈਲਮ ਦੇ ਕੇਸਿਸ ਟਾਈਮਲਾਈਨ ਜਨਰਲ ਤੁਸੀਂ ਸਾਨੂੰ ਕੁਝ ਇਹਦੇ ਬਾਰੇ ਗਾਈਡੈਂਸ ਦੱਸ ਸਕਦੇ? ਇਸ ਤਰ੍ਹਾਂ ਹੈਗਾ ਜੀ ਵੀ ਜਿਨ੍ਹਾਂ ਨੇ ਅਸਾਈਲਮ ਦੇ ਕੇਸ ਕੀਤੇ ਹੈਗੇ ਆ ਤੇ ਉਹਨਾਂ ਦੀ ਲੀਗਲ ਐਂਟਰੀ ਸੀਗੀ ਜਾਂ ਉਹਨਾਂ ਨੇ ਜਿਵੇਂ ਕੋਰਟ 'ਚ ਨਹੀਂ ਗਏ, ਅਸਾਈਲਮ ਆਫਿਸ 'ਚ ਚੱਲ ਰਹੇ ਆ, ਉਹਨਾਂ 'ਚ ਬਹੁਤ ਸਾਰੇ ਕੇਸਾਂ ਦੀ ਜਿਹੜੀ ਅਜੇ ਇੰਟਰਵਿਊ ਨਹੀਂ ਆਈ, ਖਾਸ ਕਰਕੇ ਜਿਹੜੇ 2018 ਤੋਂ ਪਹਿਲਾਂ ਦੇ ਕੇਸ ਆ। ਇਹਨਾਂ ਨੇ 2018 ਦੇ ਵਿੱਚ ਰੂਲ ਚੇਂਜ ਕਰਤਾ ਸੀ ਟਰੰਪ ਐਡਮਿਨਿਸਟ੍ਰੇਸ਼ਨ ਨੇ ਵੀ ਜਿਹੜੇ 18 ਫਰਵਰੀ ਤੋਂ ਬਾਅਦ ਅਪਲਾਈ ਕਰਨਗੇ ਉਹਨਾਂ ਦੀ ਇੰਟਰਵਿਊ ਜਲਦੀ ਆਏਗੀ, ਪਰ ਉਹਨਾਂ ਵਿੱਚੋਂ ਵੀ ਕਈਆਂ ਦੀ ਇੰਟਰਵਿਊ ਨਹੀਂ ਆਈ ਪਰ ਵਰਕ ਪਰਮਿਟ ਮਿਲ ਜਾਂਦਾ ਇਹਨਾਂ ਨੂੰ। ਸੋ ਇਹਨਾਂ ਕੋਲ ਵਰਕ ਪਰਮਿਟ ਜ਼ਰੂਰ ਹੋਏਗਾ ਜਿਹੜਾ ਕਿ 6 ਮਹੀਨੇ ਬਾਅਦ ਅਪਲਾਈ ਹੁੰਦਾ, 2 ਸਾਲ ਦਾ ਰਿਨਿਊ ਹੁੰਦਾ ਤੇ ਇੰਟਰਵਿਊ ਦੀ ਡੇਟ ਦਾ ਜੇ ਕੋਈ ਸ਼ੋਰ ਨਹੀਂ ਹੋ ਸਕਦਾ, ਸਾਲ ਆਵੇ ਪਰ ਕੋਈ ਪੱਕਾ ਸ਼ੋਰ ਨਹੀਂ ਆ ਇਹਦੇ 'ਚ, ਤੇ ਇਹ ਤਾਂ ਨੂੰ ਵੇਟ ਹੀ ਕਰਨੀ ਪੈਣੀ ਆ। ਜੇ ਜ਼ਿਆਦਾ ਇਹਨਾਂ ਨੇ ਕਰਨਾ ਪਤਾ ਸੈਲਮ ਆਫਿਸ ਜਾ ਕੇ ਉੱਥੇ ਅਪਾਇੰਟਮੈਂਟ ਬਣਾ ਕੇ ਤੇ ਉੱਥੇ ਪਤਾ ਕਰ ਸਕਦੇ, ਜਿਹੜੀ ਵੀ ਸਟੇਟ 'ਚ ਰਹਿੰਦੇ ਨੇ ਉਹਦੇ ਸੈਲਮ ਆਫਿਸ ਦੇ ਵਿੱਚ, ਜਿਵੇਂ ਜੇ ਇੱਥੇ ਕੈਲੀਫੋਰਨੀਆ ਨੇ ਤਾਂ ਸੈਨ ਫਰਾਂਸਿਸਕੋ, ਜੇ ਨਿਊਯਾਰਕ ਹੈਗੇ ਤਾਂ ਨਿਊਯਾਰਕ ਜਾਂ ਨਿਊ ਜਰਸੀ ਜਿੱਥੇ ਵੀ ਨੇ ਤੇ ਉੱਥੇ ਪਤਾ ਕਰ ਸਕਦੇ ਆ। ਉਹ ਸ਼ਾਇਦ ਇਹਨਾਂ ਨੂੰ ਕੋਈ ਨਾ ਕੋਈ ਅਪਡੇਟ ਦੇਣ, ਪਰ ਉਹਦਾ ਜਨਰਲੀ ਦਾ ਵੇਟ ਹੀ ਹੈ ਜੀ। ਜੀ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਹੈਲੋ, ਲੱਗਦਾ ਕਾਲਰ ਡਿਸਟਰੈਕਟਿਡ ਹਨ। ਜਸਪ੍ਰੀਤ ਜੀ, ਜਾਂਦੇ ਜਾਂਦੇ ਤੁਸੀਂ ਕੀ ਮਤਲਬ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ? ਸਾਡੀ ਗੱਲ ਇਸ ਪ੍ਰੋਗਰਾਮ ਦੇ ਵਿੱਚ ਅਫਕੋਰਸ ਇਮੀਗ੍ਰੇਸ਼ਨ ਦੀ ਹੋਏਗੀ, ਬਿਕੋਜ਼ ਉਹ ਤੁਹਾਡੀ ਸਪੈਸ਼ਲਟੀ ਹੈ, ਤੁਹਾਡੀ ਐਕਸਪਰਟੀਜ਼ ਹਨ, ਬਟ ਵੱਖ ਵੱਖ ਲੀਗਲ ਮੈਟਰਸ ਉੱਭਰ ਕੇ ਨਿਕਲਣ ਵਾਲੇ ਹੈ ਇਸ ਤਰ੍ਹਾਂ ਦੇ ਕ੍ਰਾਈਸਿਸ ਦੇ ਵਿੱਚ, ਜਿਹਦੇ ਵਿੱਚ ਤੁਸੀਂ ਕੁਛ ਐਕਸਪਰਟੀਜ਼ ਸ਼ੇਅਰ ਕਰ ਸਕਦੇ ਹੋ। ਅੱਜ ਸਾਡੀ ਗੱਲ ਨਹੀਂ ਹੋ ਪਾਈ ਇਸ ਚੀਜ਼ ਬਾਰੇ, ਬਟ ਜ਼ਰੂਰ ਜੋ ਇਕਨੋਮਿਕ ਸਟਿਮੂਲਸ ਹੈ, ਭਾਵੇਂ ਉਹ ਪੀ
PPP ਹੋਏ ਭਾਵੇਂ ਉਹ ਵੱਖ ਵੱਖ ਬਿਜ਼ਨਸ ਰਿਲੇਟਡ ਲੀਗਲ ਇਨਫੋਰਮੇਸ਼ਨ ਹੋਏ ਇਹਦੇ ਬਾਰੇ ਤੁਸੀਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਜ਼ਰੂਰ ਜਾਣਕਾਰੀ ਪ੍ਰੋਵਾਈਡ ਕਰ ਸਕਦੇ ਹੋ ਅਤੇ ਅੱਜ ਤੁਸੀਂ ਜਾਣਦੇ ਹੋਏ ਕੁਛ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ ਹਾਂਜੀ ਜਿਹੜੇ PPP ਪ੍ਰੋਗਰਾਮ ਹੈਗਾ ਗਵਰਨਮੈਂਟ ਦਾ ਉਹਦੇ ਆਪਾਂ ਡਿਟੇਲ 'ਚ ਗੱਲ ਕਰ ਲਾਂਗੇ ਅਗਲੇ ਹਫ਼ਤੇ ਉਹਦੇ ਬਾਰੇ ਅਤੇ ਉਹਦੇ 'ਚ ਐਪਲੀਕੇਸ਼ਨਾਂ ਜਿਵੇਂ ਜਿਹੜਾ ਰਾਊਂਡ 2 ਸ਼ੁਰੂ ਹੋਇਆ ਉਹ ਲੈ ਰਹੇ ਆ ਜੀ ਅਤੇ ਜਿਹੜੀਆਂ ਡਿਟੇਲ ਰਿਕੁਆਇਰਮੈਂਟਸ ਆ ਮੈਂ ਅਗਲੀ ਵਾਰ ਦੱਸ ਦੂੰਗਾ ਬਰੀਫ 'ਚ ਇਹ ਆ ਵੀ ਜਿਹੜੀਆਂ ਕੰਪਨੀਜ਼ ਦੀ ਮਤਲਬ 500 ਤੋਂ ਘੱਟ ਇੰਪਲੋਈ ਨੇ ਜਿਨ੍ਹਾਂ ਦੇ ਅਤੇ ਉਹਨਾਂ ਦੇ ਜਿਹੜੇ ਉਹ ਟੈਕਸ ਭਰਦੇ ਨੇ ਅਤੇ ਉਹਨਾਂ ਕੋਲ ਪੇਰੋਲ ਹੈਗੀ ਆ ਵੀ ਉਹਨਾਂ ਕੋਲੋਂ ਮੰਗ ਰਹੇ ਨੇ ਵੀ ਹੁਣ ਤੱਕ ਜਿਵੇਂ ਫਰਵਰੀ ਮਾਰਚ ਤੱਕ ਪੇਰੋਲ ਹੋਵੇ ਪਿਛਲੇ ਸਾਲ ਦੀ ਹੋਵੇ ਅਤੇ ਉਹਨਾਂ ਦੇ ਆਪਣਾ ਤਨਖਾਹ ਦੇਣ ਲਈ ਜਾਂ ਰੈਂਟ ਦੇਣ ਲਈ ਜਿਵੇਂ ਆਫਿਸ ਜਾਂ ਕੋਈ ਉਹਨਾਂ ਦਾ ਬਿਜ਼ਨਸ ਆ ਉਹਦਾ ਸਟੋਰ ਦਾ ਰੈਂਟ ਦੇਣ ਵਾਸਤੇ ਚਾਹੀਦਾ ਤਾਂ ਉਹ ਜਿਹੜਾ ਉਹਨਾਂ ਦਾ ਲੈਂਡਰ ਹੈਗਾ ਅਪਰੂਵਡ ਜਿਵੇਂ ਬੈਂਕ ਉਹਨਾਂ ਦੇ ਜਿੱਥੇ ਬੈਂਕ ਕਰਦੇ ਹੁਣ ਸਾਰੇ ਜਿਹੜੇ ਵੱਡੇ ਬੈਂਕ ਆ ਚਾਹੇ ਚੇਜ਼ ਆ ਚਾਹੇ TD ਬੈਂਕ ਆ ਚਾਹੇ ਬੈਂਕ ਆਫ ਅਮਰੀਕਾ ਵੈਲਸ ਫਾਰਗੋ ਆ ਈਵਨ ਛੋਟੇ ਬੈਂਕ ਵੀ ਉਹ ਸਾਰੇ ਇਹਦੇ 'ਚ ਮਤਲਬ ਕਰ ਰਹੇ ਆ ਅਤੇ ਲੋਨ 'ਤੇ ਉਹਨਾਂ ਦੇ ਥਰੂ ਜਾਣ ਅਪਲਾਈ ਕਰਨ ਪਰ ਡਿਟੇਲ ਰਿਕੁਆਇਰਮੈਂਟ ਮੈਂ ਤੁਹਾਨੂੰ ਕਿਉਂਕਿ ਉਹ ਥੋੜ੍ਹਾ ਟਾਈਮ ਚਾਹੀਦਾ ਉਹ ਅਗਲੇ ਵੀਕ ਦੱਸਾਂਗਾ ਅਤੇ ਬਾਕੀ ਜਿਹੜੀ ਆਪਣੇ ਦਰਸ਼ਕ ਨੇ ਇਹਨਾਂ ਨੂੰ ਇਹੀ ਬੇਨਤੀ ਆ ਵੀ ਜਿਹੜੇ ਇਮੀਗ੍ਰੇਸ਼ਨ ਦੇ ਕੋਈ ਇਸ਼ੂਜ਼ ਨੇ ਜੇ ਕੋਈ ਸਵਾਲ ਆ ਮੈਨੂੰ ਈਮੇਲ ਕਰ ਦੇਣ JP Singh@gmail.com ਤੇ ਜਾਂ ਮੈਨੂੰ ਫੋਨ ਕਰ ਲੈਣ ਤੇ ਮੇਰੀ ਕੋਸ਼ਿਸ਼ ਹੋਊਗੀ ਵੀ ਮੈਨੂੰ ਜਵਾਬ ਦੇ ਸਕਾਂ ਤੇ ਕੁਛ ਦਾ ਜਵਾਬ ਮੈਂ ਅਗਲੇ ਵੀਕ ਵੀ ਦੇ ਦੂੰਗਾ ਜਿਹੜੇ ਕਿਉਂਕਿ ਸਾਰੇ ਸਵਾਲ ਆਮ ਤੌਰ ਤੇ ਕਈ ਖਾਸ ਕਰਕੇ ਟਰੈਵਲ ਬੈਨ ਨਾਲ ਰਿਲੇਟਡ ਨੇ ਜਾਂ ਜਿਹੜੇ ਸਵਾਲ ਸਾਡੇ ਇਮੀਗ੍ਰੇਸ਼ਨ ਦੇ ਹੋਰ ਇਸ਼ੂਜ਼ ਨਾਲ ਰਿਲੇਟਡ ਹੈਗੇ ਆ ਗ੍ਰੀਨ ਕਾਰਡ ਨਾਲ ਸਿਟੀਜ਼ਨਸ਼ਿਪ ਨਾਲ ਉਹ ਜਰਨਲੀ ਹੁੰਦੇ ਆ ਤੇ ਇੱਕ ਦਾ ਜੇ ਆਪਾਂ ਜਵਾਬ ਦੇ ਦਈਏ ਉਹ ਕਾਫੀ ਨੂੰ ਹੈਲਪ ਕਰਦਾ ਤੇ ਉਹ ਆਪਾਂ ਜਿੰਨਾ ਵੀ ਹੋ ਸਕਿਆ ਉਹ ਜਸਪ੍ਰੀਤ ਸਿੰਘ ਅਟਰਨੀ ਐਟ ਲਾਅ ਥੈਂਕ ਯੂ ਸੋ ਮਚ ਤੁਸੀਂ ਸਾਡੇ ਨਾਲ ਜੁੜੇ ਅੱਜ ਪ੍ਰੋਗਰਾਮ ਵਿੱਚ ਅਤੇ ਅਗਲੇ ਹਫ਼ਤੇ ਤੁਹਾਡੇ ਨਾਲ ਮਿਲਣਗੇ ਸਤਿ ਸ਼੍ਰੀ ਅਕਾਲ ਬਾਕੀ ਵਿਊਰਸ ਨੂੰ ਮੈਂ ਇੱਕ ਵਾਰੀ ਫਿਰ ਦੱਸਣਾ ਚਾਹੁੰਦੀ ਹਾਂ ਇਹ ਲੀਗਲ ਬੁਲੇਟਿਨ ਤੁਹਾਡੇ ਲਈ ਵੀਕਲੀ ਇਸੇ ਟਾਈਮ ਇਸੇ ਮੰਚ 'ਤੇ ਹਰ ਹਫ਼ਤੇ ਲਾਈਵ ਹਾਜ਼ਰ ਹੋਏਗਾ ਤੁਸੀਂ ਜ਼ਰੂਰ ਸਾਡੇ ਨਾਲ ਫਿਰ ਜੁੜ ਸਕਦੇ ਹੋ ਅਗਲੇ ਹਫ਼ਤੇ 7:30 ਵਜੇ ਈਸਟਰਨ ਓਨਲੀ ਔਨ ਜਸ ਪੰਜਾਬੀ ਹੁਣੇ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ